सड़ गई नंगे पैरी भज गए देने नट ते अपना लग जाना जी लॉक तेल ला पिया जी निकल ਇੱਥੇ ਰੱਖ ਦਈਏ ਇਹਨੂੰ ਕਿ ਬਾਹਰ ਰੱਖਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਤੇ ਅੱਜ ਅਸੀਂ ਤੁਹਾਨੂੰ ਨਾ ਮੋਟਰਸਾਈਕਲ ਦੀ ਸਰਵਿਸ ਕਰਨੀ ਸਿਖਾਵਾਂਗੇ ਘਰੇ ਹੀ। ਤੇ ਇੱਕ ਇਹਦਾ ਲੌਕ ਵੀ ਚੇਂਜ ਕਰਨਾ ਹੈ ਤੇ ਲੌਕ ਚੇਂਜ ਕਰਕੇ ਵੀ ਵਿਖਾਵਾਂਗੇ। ਜਿਹੜਾ ਆਪਣੇ ਹੈਂਡਲ ਦਾ ਲੌਕ ਹੁੰਦਾ ਹੈ। ਤੇ ਹੋਇਆ ਕੀ ਸੀ ਕਿ ਆਪਾਂ ਗਏ ਸੀ ਬਾਜ਼ਾਰ ਤੇ ਬਾਜ਼ਾਰ 'ਚ ਬੈਂਕ ਦੇ ਬਾਹਰ ਲਾਇਆ ਸੀ ਮੋਟਰਸਾਈਕਲ ਤੇ ਉੱਥੇ ਕੀ ਹੋਇਆ ਪਤਾ ਨਹੀਂ ਕਿ ਆਪਣੇ ਆਪ ਟੁੱਟ ਗਿਆ ਕਿ ਹੁਣ ਕਿਸੇ ਨੇ ਪੰਗਾ ਲਿਆ। ਇਹਦਾ ਨਾ ਇੱਥੇ ਜਿਹੜਾ ਲੌਕ ਹੁੰਦਾ ਨਾ ਜਿਹਦੇ ਨਾਲ ਚਾਬੀ ਲੌਕ ਕਰਦੀ ਹੈ ਤੇ ਲੌਕ ਲੱਗਦਾ ਇੱਥੇ ਵਾਲਾ ਉਹ ਕਿਸੇ ਨੇ ਤੋੜਤਾ। ਆ ਫਿਰ ਰਗੜਾ ਵੀ ਲੱਗੀਆਂ ਨੇ ਤੇ ਹੁਣ ਆਪਾਂ ਉਹ ਲੌਕ ਕਰਨਾ ਹੈ ਚੇਂਜ। ਤੇ ਚਲੋ ਫਿਰ ਕਰਦੇ ਹਾਂ ਸ਼ੁਰੂ। ਬਈ ਇਹ ਗੱਲ ਨਹੀਂ ਹੈ ਕਿ ਆਪਾਂ ਮਤਲਬ ਕਿ ਪੱਕੇ ਖਿਡਾਰੀ ਆ, ਪਹਿਲੀ ਵਾਰ ਟਰਾਈ ਕਰਨ ਲੱਗੇ ਆ ਤੇ ਆਪਾਂ ਸੋਚਿਆ ਚਲੋ ਘਰੇ ਟਰਾਈ ਕਰਕੇ ਵੇਖਦੇ ਆ। ਆ ਕੇ ਇਹਨੇ ਤਗੜਾ ਹੀ ਪੰਗਾ ਲਿਆ ਹੈ ਜਦ ਤੂੰ ਆਪ ਹੀ ਲਿਆ ਹੈ। ਹੁਣ ਕਿੱਥੋਂ ਬੋਲਣਾ ਕੰਮ ਕਰ ਲਿਆ ਬਹੁਤ ਜ਼ਿਆਦਾ ਲੱਗ ਗਈ ਪਿਆਸ ਤੇ ਪੀਓ ਸ਼ਬੀਲ ਫਿਰ ਹੋ ਜਾ ਸ਼ੁਰੂ। ਸਾਹਿਬ ਜੀ ਪੀ ਲਓ ਪਹਿਲਾਂ। ਆ ਜੀ ਖੁੱਲ ਗਿਆ ਸਾਡਾ ਲੌਕ। ਬਸ ਇਹਨੂੰ ਹੁਣ ਕਰਨਾ ਚੇਂਜ। ਆ ਤਾਰਾਂ ਜਾਂਦੀਆਂ ਨੇ ਤਾਰਾਂ ਲਾ ਦੇਣੀਆਂ। ਬਸ ਲੱਤ ਗਈਆਂ ਤਾਰਾਂ। ਆ ਖੁੱਲ ਗਿਆ ਲੌਕ ਤੇ ਆ ਲੌਕ ਹੈ ਜੀ ਆਪਣਾ ਦੂਸਰਾ ਤੇ ਇਹਨੂੰ ਲਾ ਦੇਣਾ ਬਸ ਇਹਦੇ ਵਿੱਚ ਲਾਲ ਵਾਲਾ ਤੇ ਇਹਨਾਂ ਤੇ ਲਾ ਦੇਣੇ ਨਟ ਤੇ ਆਪਣਾ ਲੱਗ ਜਾਣਾ ਜੀ ਲੌਕ। ਪਲੈਟੀਨਾ ਦਾ ਪੈ ਗਿਆ ਜੇ ਲੌਕ ਤੇ ਹੁਣ ਆਪਾਂ ਕਰਾਂਗੇ ਸਪਲੈਂਡਰ ਦੀ ਸਰਵਿਸ। ਤੇ ਪਹਿਲਾਂ ਕੱਢੀਏ ਥੱਲੋਂ ਤੇਲ, ਥੱਲੇ ਹੁੰਦੇ ਆ ਜੀ ਨਟ ਤੇ ਨਟ ਨੂੰ ਖੋਲ ਕੇ ਪਹਿਲਾਂ ਤੇਲ ਕੱਢ ਲਾਂਗੇ ਕਾਲਾ ਜਿਹੜਾ ਪਹਿਲਾਂ ਵਾਲਾ ਆ ਤੇ ਉਹਨੂੰ ਲੱਗਣਾ ਕਾਫੀ ਟਾਈਮ। ਫਿਰ ਆਪਾਂ ਕਰਾਂਗੇ ਜੀ ਪਲੈਟੀਨੇ ਨੂੰ ਬੰਦ ਤੇ ਚਲੋ ਕਰਦੇ ਹਾਂ। ਕਰੋ ਹੁਣ ਟਰਾਈ ਲੌਕ ਲਾ ਕੇ ਦੇਖੋ ਲੱਗਦਾ। ਦੂਜਾ ਲੌਕ ਵੀ ਲਾ ਕੇ ਨਾ ਹਾਂ ਲੱਗ ਗਿਆ ਜੀ ਆਪਣਾ ਲੌਕ ਤੇ ਕੰਮ ਹੈ ਡਨ। ਤੇ ਹੁਣ ਸਾਰਾ ਟਾਪਾ ਟੂਪਾ ਲੈਨੇ ਆ ਜੋੜ ਤੇ ਉਧਰ ਦੂਸਰੇ ਪਾਸੇ ਤੇਲ ਜਿਹਾ ਲਗਭਗ ਖਾਲੀ ਹੋ ਹੀ ਗਿਆ। ਥੋੜਾ ਬਹੁਤਾ ਟਾਈਮ ਲੱਗੂਗਾ ਉਹਨੇ ਜਿਹਨੂੰ ਸਾਡਾ ਇਹਦਾ ਕੰਮ ਹੋ ਜਾਣਾ। ਮੀਟਰ ਦੀ ਜਿਹੜੀ ਸਪੋਰਟ ਹੁੰਦੀ ਹੈ ਨਾ ਇਹਦਾ ਮੀਟਰ ਦੀ ਸਪੋਰਟ ਰਹੇਗੀ। ਮੀਟਰ ਲੱਗਣ ਤੋਂ ਬਾਅਦ ਲੱਗਣਾ ਜੀ ਟਾਪੇ ਦਾ ਕਵਰ। ਫਿਰ ਉਸ ਤੇ ਉੱਤੇ ਲੱਗਣਾ ਜੀ ਟਾਪਾ ਤੇ ਤਾਰਾਂ ਲੱਗ ਜਾਣੀਆਂ ਤੇ ਆਪਣਾ ਲੌਕ ਜੀ ਪੈ ਗਿਆ। ਜਾ ਉਹ ਬੰਦ ਕਰਕੇ ਆਈ, ਬੰਦ ਕਰਕੇ ਇਦਾਂ ਪਾ ਕੇ ਜਾ, ਪਾ ਕੇ ਜਾਈ। ਪੈਰ ਸੜ ਗਏ ਨੰਗੇ ਪੈਰੀ ਭੱਜ ਗਏ। ਸੌਖਾ ਕੰਮ ਹੈ ਗ੍ਰੀਨ ਨਾਲ ਗ੍ਰੀਨ ਬਸ ਆ ਲਾਈਨ ਤੇ ਲਾਈਨ ਲਾ ਦੇਣੀ ਹੈ ਗ੍ਰੇ ਨਾਲ ਗ੍ਰੇ ਇੰਨਾ ਕੁ ਕੰਮ ਹੈ। ਲੱਗ ਗਿਆ ਜਗੀ ਨਹੀਂ ਜਗੀ ਜਗ ਵੀ ਨਹੀਂ ਰੇਸ ਤੇ ਜਗ ਵੇ ਜਾਨਾ ਜੀ। ਇੱਕ ਦਾ ਕੰਮ ਹੋ ਗਿਆ, ਇੱਕ ਮੋਟਰਸਾਈਕਲ ਦਾ ਕੰਮ ਹੋ ਗਿਆ। ਹੁਣ ਹੋ ਜੀਏ ਦੂਜੇ ਤੋਂ ਵਾਲੇ ਉਹਦਾ ਵੀ ਤੇਲ ਤੂਲ ਆਪਣਾ ਹੋ ਗਿਆ। ਇਹ ਸਾਰਾ ਨਿਕਲ ਗਿਆ ਤੇ ਸਫਾਈ ਕਰਨੀ, ਸਫਾਈ ਕਰਦੇ ਆ। ਸਫਾਈ ਕਰਨ ਤੋਂ ਬਾਅਦ ਚ ਫਿਲਟਰ ਖੋਲਣਾ ਪੈਣਾ ਹਨ। ਫਿਲਟਰ ਖੋਲ ਕੇ ਥੋੜੀ ਸਫਾਈ ਕਰਕੇ ਬਸ ਨਵਾਂ ਤੇਲ ਪਾਉਣਾ। ਖੱਬੇ ਪਾਸੇ ਹੁੰਦਾ ਜੀ ਆਪਣਾ 에ਅਰ ਫਿਲਟਰ
ਤੇ ਜਾਂ ਤੇ ਜੇ ਤੇ ਸਰਵਿਸ ਕਰਾਈ ਨੂੰ ਥੋੜਾ ਟਾਈਮ ਹੋਇਆ ਹੋਏ ਤਾਂ ਫਿਰ ਤਾਂ ਸਾਫ਼ ਸਫਾਈ ਕਰਕੇ ਫਿਲਟਰ ਉਹੀ ਲੱਗ ਜਾਂਦਾ। ਤੇ ਜੇ ਸਾਫ਼ ਸਰਵਿਸ ਕਰਾਈ ਥੋੜਾ ਟਾਈਮ ਹੋ ਗਿਆ, ਫਿਰ ਤੇਲ ਚੇਂਜ ਕਰ ਲਓ ਬਸ, ਠੀਕ ਹੈ। ਹਾਂ ਇਹ ਹੈ ਜੀ ਫਿਲਟਰ। ਪੈਟਰੋਲ ਨਾਲ ਧੋਈਏ ਧੋਈਏ। ਇਹ ਹੈ ਜੀ ਆਪਣਾ ਨਵਾਂ 에ਅਰ ਫਿਲਟਰ, ਇਹੀ ਪੁਰਾਣਾ, ਬਸ ਉਹਦੇ ਉੱਤੇ ਚਾੜ ਦੇਣਾ ਹੈ। ਜੇ ਸਾਡਾ ਇਹ ਵਾਲਾ ਸਾਫ਼ ਹੀ ਜਿਹੜਾ ਅੰਦਰ ਵਾਲਾ ਫਿਲਟਰ ਸੀ, ਜੇ ਨਾ ਸਾਫ਼ ਹੋਏ ਤੇ ਉਹਨੂੰ ਡੀਜ਼ਲ ਜਾਂ ਪੈਟਰੋਲ ਨਾਲ ਡੀਜ਼ਲ ਜਾਂ ਪੈਟਰੋਲ ਨਾਲ ਕਿਸੇ ਨਾਲ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਤੇ ਫਿਰ ਉਹਨੂੰ ਉੱਤੇ ਚਾੜ ਦੇਣਾ। ਜਿਹੜੀ ਆ ਕੀ ਇਹਨੂੰ ਕਹਿੰਦੇ ਆ ਭਲਾ, 에ਅਰ ਫਿਲਟਰ ਨਹੀਂ, ਉੱਦਾਂ ਸਪੰਚ ਜੀ ਹੁੰਦੀ ਹੈ। ਚੰਗੀ ਤਰ੍ਹਾਂ ਅੰਦਰੋਂ ਸਾਫ਼ ਕਰ ਲੈਣਾ ਇਹਨੂੰ ਪਹਿਲਾਂ। ਆਹ ਚੀਜ਼ ਨੂੰ ਇੱਥੇ ਨਾਲ ਲਾ ਕੇ ਹਾਂ ਤੇ ਬਸ ਲਓ ਜੀ, ਫਿਲਟਰ ਪੈ ਗਿਆ ਆਪਣਾ। ਲੱਗ ਗਿਆ। ਇਹ ਹੋ ਗਿਆ ਜੀ ਆਪਣਾ ਫਿਲਟਰ ਦੀ ਸਫਾਈ, ਤੇ ਤੇਲ ਵੀ ਆਪਣਾ ਸਾਰਾ ਹੋ ਗਿਆ ਸਾਫ਼। ਨਵਾਂ ਤੇਲ ਪਾਵਾਂਗੇ ਇਹਦੇ 'ਚ, ਤੇ ਬਾਕੀ ਜਿਹੜੇ ਥੋੜੇ ਬਹੁਤ ਪਾਰਟਸ ਦੀ ਸਫਾਈ ਰਹਿੰਦੀ ਹੈ ਉਹ ਵੀ ਤੁਹਾਨੂੰ ਵਿਖਾਉਂਦੇ ਹਾਂ। ਕਿਹੜੀ ਰੇਸਤਾਰ ਕਿਹੜੀ ਹੈ? ਹੱਥ ਪਰਾਂ ਕਰੀ। ਇਹ ਵਾਲੀ ਹੈ ਰੇਸਤਾਰ, ਕੋਇਲ ਦੇ ਵਿੱਚ ਜਿਹੜੀ ਹੁੰਦੀ ਆ। ਇੱਥੋਂ ਨਟ ਖੋਲੇ ਨੇ 2, ਤੇ ਇਹਨੂੰ ਵੀ ਵਿੱਚੋਂ ਕੱਢਦੇ ਹੁਣ, ਜਿੰਨਾ ਚੌਕ ਹੁੰਦੀ ਹੈ। ਮੋਟਰਸਾਈਕਲ ਦਾ ਮੇਨ ਜਿਹੜਾ ਆਇਲ ਦਾ ਕੰਮ ਹੈ ਇਹ ਸਾਰਾ ਇਹਦਾ ਹੀ ਹੈ। ਬਸ ਇਹ ਓਵਰ ਵਾਲੀ ਪਾਈਪ ਹੈ, ਓਵਰ ਵਾਲੀ ਪਾਈਪ ਹੈ। ਇਹਦੇ 'ਚ ਕੱਢ ਦੇ, ਇੰਨਾ ਤੇਲ ਹੁੰਦਾ ਵਿੱਚ। ਇਹ ਉਹ ਤੇਲ ਹੈ ਜਿਹੜਾ ਇਹਨਾਂ 'ਚ ਪਾਈਪਾਂ 'ਚ ਰਹਿੰਦਾ। ਆਹ ਚੌਕ ਲੱਗ ਗਈ, ਸਿੱਧੀ ਹੋ ਜਾਂਦੀ ਜਦੋਂ ਹਾਂ, ਹੋ ਜਾਂਦਾ ਜਦੋਂ ਜ਼ਿਆਦਾ ਤੇਲ ਚਾਹੀਦਾ ਹੁੰਦਾ। ਪਰ ਪਾਪਾ ਬਹੁਤੇ ਇਹਦੇ ਨਾਲ ਪੰਗੇ ਨਹੀਂ ਲੈਣੇ। ਹਾਂ ਬਸ ਇਹਨੂੰ ਆਪਾਂ ਸਾਫ਼ ਕਰਨਾ ਆ, ਸਾਫ਼ ਕਰਕੇ ਤੇ ਸਾਫ਼ ਕਰਕੇ ਤੇ ਲਾ ਦੇਣਾ ਵਿੱਚ। ਇਹਦਾ ਲਾਉਣਾ। ਯਾਰ ਮਕੈਨਿਕ ਕੀਤੀ ਦਾ ਥੋੜਾ ਤਾਂ ਫਾਇਦਾ ਹੋਏ। ਜੇ ਆਪਣਾ ਕੰਮ ਆਪ ਹੀ ਨਾ ਕਰ ਸਕੇ ਤੇ ਫਿਰ ਮਕੈਨਿਕ ਕਰੇ ਦਾ ਕੀ ਫਾਇਦਾ। ਯਾਰ ਜਿੱਦਾਂ ਮਰਜ਼ੀ, ਜਿੰਨੀ ਮਰਜ਼ੀ ਸਟੱਡੀ ਕਰ ਲਓ ਨਾ, ਜਿੰਨਾ ਚਿਰ ਅਸੀਂ ਪ੍ਰੈਕਟੀਕਲ ਨਹੀਂ ਨਾ ਕਰਦੇ ਉਹਨਾਂ ਚਿਰ ਕੁਛ ਵੀ ਨਹੀਂ ਪੱਲੇ ਪੈਂਦਾ, ਤੇ ਨਾ ਹੀ ਯਾਦ ਰਹਿੰਦਾ। ਇਹ ਚਾਚਾ ਕੋਚ, ਪਰ ਇਹ ਖੋਲਣ ਦਾ ਫਾਇਦਾ ਹੀ ਨਹੀਂ ਹੋਇਆ ਇਹਨੂੰ। ਇਹਨੂੰ ਕਿਉਂ ਖੋਲਣਾ? ਇਹਨੂੰ ਸਿਰਫ ਸਾਫ਼ ਕਰਨਾ, ਇਹਨੂੰ ਕਿਉਂ ਖੋਲਣਾ ਹੈ? ਮਿੱਟੀ ਤੇ ਤੇਲ ਦੀ ਸਮੈਲ ਨਹੀਂ ਆਉਂਦੀ? ਸੌਂ ਕੇ ਵੇ ਯਾਰ, ਮੈਨੂੰ ਮਿੱਟੀ ਦੇ ਤੇਲ ਦੀ ਆਉਂਦੀ ਸਮੈਲ। ਤੇ ਹੋਰ ਲੱਗਦਾ ਸੀ, ਤਾਂ ਪਤਾ ਨਹੀਂ ਲੱਗਾ। ਇਹਨੂੰ ਖੋਲ ਕੇ ਨਾ ਇਹਨੂੰ ਸਾਰੇ ਪਾਸੇ ਚੰਗੀ ਤਰ੍ਹਾਂ ਅੰਦਰੋਂ ਬਾਹਰੋਂ ਜਿਹੜੀ ਚੀਜ਼ ਦਾ ਨਹੀਂ ਪਤਾ ਉਹਨੂੰ ਨਾ ਬਸ। ਸਹੀ ਗੱਲ ਆ। ਸਾਫ਼ ਕਰਕੇ ਆਪਾਂ ਵੀ ਖੋਲਿਆ, ਆਪਾਂ ਫਿਰ ਵੀ ਜੇ ਤੁਸੀਂ ਚਾਹੁੰਦੇ ਹੋ ਕਿ ਕਈ ਵਾਰ ਕੀੜੇ ਹੁੰਦੇ ਬੰਦੇ ਦੇ ਅੰਦਰ, ਕਿ ਆ ਖੋਲ ਕੇ ਵੇਖੀਏ ਇਹਨੂੰ ਹੁੰਦਾ ਕੀ ਹੈ, ਤੇ ਜੇ ਨਾ ਪਤਾ ਲੱਗੇ ਤੇ ਗੂਗਲ ਹੈਗਾ, ਗੂਗਲ ਤੇ ਸਰਚ ਮਾਰੋ, ਸਭ ਕੁਝ ਆ ਜਾਂਦਾ ਅੱਜ ਕੱਲ੍ਹ। ਪਰ ਅਸੀਂ ਉਹਨੇ ਸਾਫ਼ ਸਫਾਈ ਕਰ ਦਿਓ ਇਹਦੀ ਪੂਰੀ, ਪੂਰਾ ਨਵਾਂ ਨਕੋਰ ਬਣਾ ਦੇਣਾ ਅਸੀਂ। ਹੁਣ ਚੱਲੀਏ ਇਹਦੀ ਕਰਕੇ ਜੀ ਆਪਾਂ ਸਫਾਈ। ਤੇ ਬਸ ਆਪਣਾ ਸਮਾਨ ਲੈਂਦਾ ਜੀ ਅਸੀਂ ਹੋਲਸੇਲ ਡੀਲਰ ਤੋਂ ਲੈਂਦਾ ਹੈ ਗੁਰਦਾਸਪੁਰੋਂ। ਉਹ ਸਾਨੂੰ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋ। ਜਿਹੜੀ ਚੀਜ਼ ਤੁਹਾਨੂੰ ਸ਼ਹਿਰੋਂ ਮਿਲਣੀ ਆ 250 300 ਦੀ, ਉਹ ਇੱਥੋਂ ਹਾਂ ਅੱਧੋ ਅੱਧ ਰੇਟ ਤੇ ਮਿਲੇਗੀ ਤੁਹਾਨੂੰ ਚੀਜ਼। ਸਾਡੀ ਕੋਈ ਇਹਦੇ ਵਿੱਚ ਪੇਡ ਪ੍ਰਮੋਸ਼ਨ ਨਹੀਂ ਹੈ, ਕੁਛ ਨਹੀਂ ਹੈ। ਹਾਂ ਇਹ ਤੇ ਸਾਰਿਆਂ ਦਾ ਭਲਾ, ਪੈਸੇ ਬਚਾਓ ਜਿੰਨੇ ਤੋਂ ਜਿੰਨੇ ਬਚਦੇ ਆ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਹੋਈ ਪਈ ਹੈ। ਬਾਕੀ ਦੱਸਿਓ ਤੁਸੀਂ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਇਹ ਉਦਾਂ ਆਪਾਂ ਫਨ ਨੂੰ ਬਣਾਈ ਆ, ਉਹ ਨਹੀਂ ਕਿ ਸਾਨੂੰ ਨਾ ਕੁਝ ਪਤਾ, ਇਦਾਂ ਹੀ ਜੁਗਾੜ ਲਾ ਕੇ ਬਣਾਉਂਦੇ ਆ। ਜਸਟ ਜਿਹੜੇ ਆਪਾਂ ਜਿੰਨਾ ਕਿ ਵੇਖਿਆ ਉਹ ਆਪਾਂ ਕਰਤਾ, ਜਿੰਨਾ ਕਈ ਵੇਖਦੇ ਆ ਕਿ ਸਰਵਿਸ ਕੀ ਹੁੰਦੀ ਹੈ, ਕਿੱਦਾਂ ਕਰਦੇ ਆ, ਬਸ ਇਹ ਸਰਵਿਸ ਹੁੰਦੀ ਹੈ, ਇੰਨੀ ਕਿ ਸਰਵਿਸ ਕਰਦੇ ਆ। ਮੇਨ ਚੀਜ਼ ਹੁੰਦੀ ਆ ਇੰਜਨ ਆਇਲ। ਪਿੰਨਾਂ ਵੇਖ ਲੈਣੀਆਂ ਵਿੱਚੋਂ, ਇੱਧਰਲੀ ਤੇ ਇਹ ਆ ਰੇਸ ਦੀ ਤਾਰ। ਹਾਂ
ਹੈਨਾ। ਇਦਾਂ ਕਰਕੇ ਘੁਮਾ ਕੇ ਵੇਖ ਲੈਣਾ, ਆਪੇ ਨੇ ਵਿੱਚ ਘੁਮਾ ਕੇ ਜਾਣੀ ਅੱਜ, ਧੱਕਾਸ਼ਾਹੀ ਕੋਈ ਨਹੀਂ ਕਰਨੀ। ਧੱਕਾਸ਼ਾਹੀ ਕਰੋਗੇ ਤਾਂ ਮਕੈਨਿਕ ਹੋ ਜਾਓਗੇ। ਤੋਂ ਬੰਦ ਕਰਨ ਤੋਂ ਬਾਅਦ ਜਿਹੜਾ ਥੱਲੇ ਵਾਲਾ ਲੀਕੇਜ ਵਾਲਾ ਨਟ ਹੈ ਨਾ, ਉਹਨੂੰ ਵੀ ਬੰਦ ਕਰ ਲੈਣਾ, ਟਾਈਟ ਕਰ ਲੈਣਾ ਚੰਗੀ ਤਰ੍ਹਾਂ, ਤਾਂ ਕਿ ਜਿਹੜਾ ਉੱਤੋਂ ਆਪਾਂ ਤੇਲ ਪਾਉਣਾ ਹੈ ਇਹਦੇ 'ਚ ਉਹ ਡੁੱਲ ਨਾ ਸਕੇ। ਕਾਫੀ ਤਰ੍ਹਾਂ ਦੇ ਤੇਲ ਆਉਂਦੇ ਆ, ਸਰਵੋ ਦਾ ਹੁੰਦਾ, HP ਦਾ ਹੁੰਦਾ ਆ, ਹੋਰ ਵੀ ਰਿਲਾਇੰਸ ਦਾ ਹੁੰਦਾ ਆ, ਪਰ ਆਪਾਂ ਆਪਣੇ ਬਜਟ ਦੇ ਹਿਸਾਬ ਨਾਲ ਤੇਲ ਪਾਉਣ ਦਾ ਤਰੀਕਾ ਵੇਖ ਲਓ। ਸਭ ਤੋਂ ਲਾਸਟ ਸਰਵਿਸ ਦਾ ਜਿਹੜਾ ਪਾਰਟ ਹੈ ਉਹ ਹੈ ਪਲੱਗ ਸਾਫ਼ ਜ਼ਰੂਰ ਕਰਨਾ ਹੈ ਜਦੋਂ ਸਰਵਿਸ ਕਰਨੀ ਹੈ, ਕਿਉਂਕਿ ਪਲੱਗ ਦੇ ਉੱਤੇ ਵੀ ਕਈ ਆ। ਇਹਦੇ ਵਿੱਚ ਇੰਨਾ ਕੁ ਡਿਫਰੈਂਸ ਹੋਣਾ ਚਾਹੀਦਾ ਵੇਖ ਲਓ ਪਲੱਗ ਦੇ ਵਿੱਚ। ਤੇ ਇਹ ਵੀ ਗੱਲ ਤੇਲ ਤੂਲ ਕਿਸੇ ਨਾਲ ਨਹੀਂ ਧੋਣਾ ਇਹਨੂੰ, ਤਾਂ ਸੁੱਕਾ ਸੁੱਕੇ ਕੱਪੜੇ ਨਾਲ ਸਾਫ਼ ਕਰਨਾ ਹੈ। ਤੇ ਜੇ ਤੇਲ ਚਲ ਜੇ ਵਿੱਚ ਤੇ ਉਹਨੂੰ ਵੀ ਦੱਸ ਦੇ ਕੀ ਕਰਨਾ। ਉਹ ਤੇ ਦੇਸੀ ਤਰੀਕਾ ਨਾ, ਦੇਸੀ ਤਰੀਕਾ ਦੱਸ ਨਾ ਫਿਰ। ਵੀ ਅੱਗ ਤੇ ਰੱਖ ਕੇ ਇਹਨੂੰ, ਮਤਲਬ ਕਿ ਜਦੋਂ ਸੜ ਜਾਂਦਾ ਬਸ। ਕਾਲਖ ਜੰਮ ਜਾਂਦੀ ਉੱਤੇ, ਉਹਨੂੰ ਸਾਫ਼ ਨਾ ਕਰਾਂਗੇ ਤੇ ਕਈ ਵਾਰ ਪਲੱਗ ਜਿਹੜਾ ਕਰੰਟ ਨਹੀਂ ਚੁੱਕਦਾ। ਫਿਰ ਮੋਟਰਸਾਈਕਲ ਕਈ ਵਾਰੀ ਇੱਕ ਵਾਰੀ 2 ਕਿੱਕਾਂ ਮਾਰ, 1 ਕਿੱਕ ਮਾਰ, ਇਦਾਂ ਕਰਕੇ ਸਟਾਰਟ ਹੁੰਦਾ। ਹੁਣ ਉਹ ਗਾਣਾ ਸੁਣਿਆ ਨਾ, ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ, ਇਹ ਹੁਣ ਉਹਦਾ ਸਟਾਰਟ ਹੋਣਾ ਅੱਧੀ ਕਿੱਕ ਤੇ। ਕਿੱਕ ਤੇ ਕਰਕੇ ਦੱਸਾਂਗੇ ਤੁਹਾਨੂੰ। ਅੱਧੀ ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਤਾਂ ਨਹੀਂ ਹੈ, ਹੀਰੋ ਹੋਂਡਾ। ਲੋ ਜੀ, ਦੋਵਾਂ ਮੋਟਰਸਾਈਕਲਾਂ ਦਾ ਕੰਮ ਹੋ ਗਿਆ ਫਿਨਿਸ਼। ਇੱਥੇ ਲਾ ਕੇ ਇੱਥੇ ਰੱਖ ਦੇਣੀ ਹੈ। ਲੋ ਜੀ, ਹੋ ਗਿਆ ਜੀ ਸਟਾਰਟ, ਡਨ। ਅੱਧੀ ਕਿੱਕ ਵਾਲਾ ਚੈਲੰਜ ਚੱਲ ਬਈ। ਇੱਕ ਵਾਰੀ ਫੇਰ ਬੰਦ ਕਰਕੇ, ਇੱਕ ਵਾਰੀ ਫੇਰ ਚੱਲ। ਇਹ ਸੀ ਜੀ ਸਾਡਾ ਅੱਜ ਦਾ ਵਲੌਗ, ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ ਤੇ ਕੁਝ ਇਨਫੋਰਮੇਸ਼ਨ ਵੀ ਮਿਲੀ ਹੋਏਗੀ। ਤੇ ਬਾਕੀ ਸਾਡੀਆਂ ਆਉਣ ਵਾਲੀਆਂ ਵੀਡੀਓ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਵੀ ਦਬਾ ਲਿਓ, ਤੇ ਵੀਡੀਓਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ।